परम सत्कार योग गुरु के साजे नवाजे पंथ खालसा जी, आओ सारी सुरतियां बिरतियां कागर करो। जिन्हें भी माई भाई बच्चे बुजुर्ग नौजवान सत्कार योग संत महापुरख पंथ कागू साहबान बरगाड़ी इंसाफ मोर्चे दे अज 25वें दिन ते आप जी ने पहुंचना कीता, असी सारिआं दा तहि दिलों धन्नवाद करदे आं। आओ सारे ध्यान जोड़ो ते सतगुर दी बख्शिश कीती होई पावन पवित्र गुरफतेह दी सांझ करिए। कोई भी रसना वांझी ना रहे, सारे माई भाई मिलके गज के आखो जी वाहिगुरु जी का खालसा वाहिगुरु जी की फतेह। आप सारिआं नूं पता है कि जो बरगाड़ी दी धरती ते 3 साल पहला सतगुरु गुरु ग्रंथ साहब सच्चे पातशाह दी पंथ दोखियां दे वल्लां बेअदबी कीती गई, 7 मई प्रदर्शन कर रहे सिंघां नूं जो दोषियां दी गिरफ्तारी दी मंग कर रहे सी, उन्हां नूं गोलियां मार के शहीद कीता गया, और साडे जिहड़े बंदी सिंघ ने उन्हां दीआं रिहाइयां दे वास्ते मोर्चा 1 जून तो लगातार जारी अज 25वें दिन दे विच दाखल हो चुका है। आप सारे सरबत खालसा जथेदारां दे सदे ते बरगाड़ी दी धरती ते 1 जून नूं जिस तरह वड्डे इकट्ठ दे विच पहुंचे सी, उस दिन तो ही जथेदार भाई ध्यान सिंह जी मंड कार्यकारी जथेदार श्री अकाल तख्त साहब जो लगातार बरगाड़ी दी इस दाणा मंडी दे विच दिन रात इंसाफ की मंग लैके बैठे आ, मोर्चा लगा के ते आपां सारे आप दूर दरेडियां तो पहुंच के इस इंसाफ मोर्चे का समर्थन कर रहे हैं। 1 जून तो लगातार पंथक जथेबंदियां दे आगू साहबान संत महापुरख वख-वख संप्रदावां टकसालां तो निर्मले उदासी महात्मा कार सेवा वाले टकसालां तो नानकसर संपर्दा राड़ा साहब संपर्दा सेवा पंथी संपर्दा गुरु कियां साजियां नवाजियां सिख संगतां वड्डी गिणती दे विच निहंग सिंह जथेबंदियां 1 जून तो इत्थे शमूलियत कर रहे हो। गुरु प्यारिओ, यह मोर्चा सारे पंथ का सांझ है, क्योंकि गुरु सांझ है। धन गुरु ग्रंथ साहब नूं असी सारे नतमस्तक होंदे आ, गुरु ग्रंथ साहब की बाणी पढ़ते सुनते विचारते ते मनदे आ, और अपने जीवन नूं गुरबाणी अनुसार जीवन की कोशिश करदे आ। धन गुरु ग्रंथ साहब सच्चे पातशाह दी पंथ दोखियां वल्लों जिस तरह बेअदबी की गई ते लगातार पंथ दोखियां वल्लों जारी है, ना पिछली सरकार ने इंसाफ किया दोषी फड़े ते ना हुण वाली सरकार ने इंसाफ किया दोषी फड़े। जो दोषी फड़न दीआं गल्लां साडे सामने आ रही हैं, अजे तक सरकार वल्लों ऑफिशियली तौर ते उसका ऐलान नहीं किया गया। इन्हां सारीआं मंगां नूं मनवाउण वास्ते जिहड़ा बड़े पुरअमन तरीके नाल शांतमई तरीके दे नाल बरगाड़ी दी दाणा मंडी दे विच मोर्चा लगा होया है, अज 25वें दिन बहुत सारे महापुरख रोजाना ही जथे लैके जिस तरह आ रहे हैं। अज भी बाबा दविंदर सिंह जी कुटिया सहाबपुर वाले उन्होंने नाल बाबा गुरबख्श सिंह गदली वाले ते होर बहुत सारे गुरमुख प्यारे सिख संगतां दा महापुरशां दा जथा लैके इत्थे पहुंचे है। इसे तरह बाबा बलकार सिंह भागोकियां वाले बाबा नानक सिंह बाबा हरी सिंह डेरा रूमी वाला भुचो कलां तो नानकसर संपर्दा बाबा गुरजंट सिंह रोड़ी वाले बाबा बूटा सिंह जोधपुरी बाबा अंग्रेज सिंह तितरसर वाले बाबा गुरसेवक सिंह सीणी साहब वाले जो लगातार गुरमुख प्यारे इत्थे जथे कई बार लैके आए है, उन्हां सारे महापुरखां दा धन्नवाद कीता जांदा है। और इसे तरह अज पंथक आगू साहबाना विच सरदार सिमरनजीत सिंह मान प्रधान श्रोमणी अकाली दल अमृतसर
अपनी समुची टीम दे नाल उन्हां दे नाल सरदार रणजीत सिंह संघेड़ा गुरजंट सिंह कट्टू नवदीप सिंह बाजवा गुरनैब सिंह रामपुरा दीदार सिंह राणो जथा लैके पहुंचे है कुलदीप सिंह भागोवाल मोहाली तो जथा लैके पहुंचे है भाई भोला सिंह संघेड़ा बीबी सुखजीत कौर बरनाला जथा लैके पहुंचे है और इस तरह जलंधर तो नौजवानों का जथा पहुंचा होर बहुत सारे नगर रोजाना की तरह अज पच्चीवें दिन भी वड्डे जथे पहुंचे है और जो लगातार सेवा निभा रहे हैं श्रोमणी अकाली दल अमृतसर यूनाइटेड अकाली दल भाई कुलविंदर सिंह डगोर माणा भाई गुरदीप सिंह बठिंडा स्वतंत्र अकाली दल 1920 दल खालसा श्री गुरु ग्रंथ साहब सत्कार कमेटियां दे नौजवान पंथक सेवा लहर ते होर बहुत सारिया गुरद्वारा प्रबंधक कमेटियां सेवादार संगतां जो लगातार सेवा इत्थे निभा रहे हैं भाई जसकरन सिंह कान सिंह वाला भाई बूटा सिंह रंसी परमजीत सिंह सहौली गुरदीप सिंह बठिंडा और इसे तरह गुरमुख प्यारे भाई जसविंदर सिंह साहो के सुखराज सिंह न्यामी वाला सुखदेव सिंह पांच ग्राई रंजीत सिंह बांदर सुखपाल सिंह बरगाड़ी गुरपिंदर सिंह बरगाड़ी और इसे तरह भाई बलविंदर सिंह जी बाबा रोडिया तो होर बहुत सारे नगर तो सेवादार जो लगातार इतने दिन रात की हाजरी भाई जगदीप सिंह भुलर भाई रमनदीप सिंह भंगचड़ी गुरसेवक सिंह जवार के भाई मनवीर सिंह मांड ज्ञान सिंह जी मांड भाई जगमीत सिंह बराड़ होर बहुत सारे सिंह जो लगातार इतने सेवा निभा रहे हैं बाबा रेशम सिंह जी ग्रंथी सिंह संघेड़े तो जो संगतां दे वास्ते गुरु के लंगर भी लैके पहुंचे और नानकसर संपर्दा वालों भी होर बहुत सारिया संपर्दावां वालों गुरु के लंगरां दे विच हिस्से पाए जा रहे हैं रोजाना गुरद्वारा कौलसर साहब बरगाड़ी डेरा बाबा राम प्रकाश बरगाड़ी माता खीवी जी लंगर फरीदकोट तो और इटली तो बेलजियम तो अकाली दल अमृतसर फतेहगढ़ साहब तो पंथक सेवा लहर दादू साहब भाई डल सिंह गतका अकैडमी नौजवानों वालों ठंडे मिठे जल दियां सबीलां और गुरु के लंगरां दी आसे पासे नगर डोड़ नगर ठठी भाई लंबवाली गंदारा नगर अते इसे तरह झखड़वाला होर बहुत सारे नगरां तो गुरु के लंगरां दी सेवा सरपंच गुरचरण सिंह चीता वह भी गुरु के लंगरां दी सेवा कर रहे सी सारियां दा दिल दियां गहराइयां चों जथेदार भाई जगतार सिंह हवारा वालों जथेदार भाई ध्यान सिंह जी मंड वालों जथेदार भाई अमरीक सिंह अजनाला वालों ते दास अपने वालों समुचे सरबत खालसा जथेदारा वालों दिल दियां गहराइयां चों धन्नवाद करदे आं जेड़े तन मन धन दे नाल सहयोग कर रहे हैं इस इंसाफ मोर्चे दा देसां विदेशां तां भाई बचित्र सिंह जी ग्रंथी सभा दे प्रधान संगरूर तां भाई गुरनैब सिंह रामपुरा उन्होंने भी हाजरी भरी है उन्हों का भी असी धन्नवाद करते हैं विदेशों तो सिख जथेबंदियों वालों गुरद्वारा प्रबंधक कमेटियां वालों सिख संगतां दे वालों सहयोग दिता जा रहा है आओ रोजाना की तरह अपनिया मंगा सरकार तक पहुंचाउण तो पहला मैं एक बेनती करदे हां खालसा जी जिथे मीडिया वाले वीर अकाल चैनल के टीवी पहरेदार वैब चैनल आजाद पंजाब ढाई आब ते होर बहुत सारे वैब चैनल उत्थे ही सोशल मीडिया वाले वीर इस मोर्चे नूं संसार भर दे विच प्रचार रहे हैं उन्हां दा भी असी धन्नवाद करदे हां अखबारां वाले वीरां दा टीवी चैनलों वाले वीरां दा सरदार करनैल सिंह जी टोरंटो तो कनेडा तो गुरु के लंगरां दी सेवा कर रहे हैं होर बहुत सारे सिंह किसे गल की कमी नहीं मैं एक बेनती करा खालसा जी एक मूवमेंट चल रही है मोर्चा चल रहा इंसाफ दा मेरे एक गल याद आ गई जो मैं आप संगतां नाल सांझी करके फिर अपनियां मंगां दे जकारे ते पंथक जंगारियां दे विच सारियां नूं शामिल करना गुरमुख प्यारियों किसे प्रसिद्ध अंग्रेज फिलासफर ने लिखिया वह कहिंदा जदों कोई मूवमेंट लड़नी होवे मूवमेंट एम अखर तो शुरू होंदी है मूवमेंट संघर्ष
ਤੇ ਕਹਿੰਦਾ ਜੇ ਮੂਵਮੈਂਟ ਲੜਨੀ ਹੋਵੇ ਤੇ 2 ਐਮ ਹੋਰ ਚਾਹੀਦੇ ਆ ਮੂਵਮੈਂਟ ਲੜਨ ਵਾਸਤੇ ਐਮ ਤੇ ਮੂਵਮੈਂਟ ਐਮ ਤੇ ਮੈਨ ਪਾਵਰ ਤੇ ਐਮ ਤੇ ਮਨੀ ਪਾਵਰ 2 ਚੀਜ਼ਾਂ ਦੀ ਲੋੜ ਆ ਮੂਵਮੈਂਟ ਲੜਨ ਵਾਸਤੇ ਮੈਨ ਪਾਵਰ ਭਾਵ ਕੋਈ ਸੰਘਰਸ਼ ਲੜਨਾ ਹੋਵੇ ਤੇ ਜੇ ਬੰਦੇ ਹੀ ਨਾ ਹੋਣ ਸਰੀਰ ਹੀ ਨਾ ਹੋਣ ਤੇ ਸੰਘਰਸ਼ ਕਿਵੇਂ ਲੜਿਆ ਜਾ ਸਕਦਾ ਮੂਵਮੈਂਟ ਕਿਵੇਂ ਲੜੀ ਜਾ ਸਕਦੀ ਹੈ ਸੰਘਰਸ਼ ਲੜਨਾ ਹੋਵੇ ਮੂਵਮੈਂਟ ਬੰਦੇ ਹੋਣ ਪਰ ਉਹਨਾਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲਿਜਾਣ ਵਾਸਤੇ ਜਾਂ ਉਹਨਾਂ ਨੂੰ ਸ਼ਸਤਰ ਬਸਤਰਾਂ ਲਈ ਉਹਨਾਂ ਕੋਲੇ ਮਨੀ ਨਾ ਹੋਵੇ ਪ੍ਰਬੰਧ ਵਾਸਤੇ ਪੈਸਾ ਨਾ ਹੋਵੇ ਤੇ ਮੂਵਮੈਂਟ ਕਿਵੇਂ ਲੜੀ ਜਾ ਸਕਦੀ ਹੈ ਨਹੀਂ ਲੜੀ ਜਾ ਸਕਦੀ ਨਾ ਇਕੱਲੀ ਮੈਨ ਪਾਵਰ ਦੇ ਨਾਲ ਨਾ ਇਕੱਲੀ ਮਨੀ ਪਾਵਰ ਦੇ ਨਾਲ ਅਸੀਂ ਦੇਖਦੇ ਲੱਖਾਂ ਤੇ ਕਰੋੜਾਂ ਕਈਆਂ ਲੋਕਾਂ ਦੇ ਕੋਲ ਰੁਪਈਆ ਪਰ ਉਹਨਾਂ ਨਾਲ ਬੰਦੇ ਨਹੀਂ ਹੈ ਬੰਦਿਆਂ ਤੋਂ ਬਿਨਾਂ ਕੁਝ ਨਹੀਂ ਕਰ ਸਕਦੇ ਕਈਆਂ ਕੋਲੇ ਬੰਦੇ ਬਹੁਤ ਹੈ ਪਰ ਮਨੀ ਪਾਵਰ ਨਹੀਂ ਹੈ ਮੂਵਮੈਂਟ ਨਹੀਂ ਲੜੀ ਜਾ ਸਕਦੀ ਸੋ ਪ੍ਰਸਿੱਧ ਅੰਗਰੇਜ਼ ਫਿਲਾਸਫਰ ਕਹਿੰਦਾ ਕਿ ਮੂਵਮੈਂਟ ਲੜਨੀ ਆ ਤੇ ਮਨੀ ਪਾਵਰ ਤੇ ਮੈਨ ਪਾਵਰ ਚਾਹੀਦੀ 2 ਐਮ ਹੋਰ ਚਾਹੀਦੇ ਹੈ ਇਹ ਜਿਹੜਾ ਬਰਗਾੜੀ ਦੀ ਧਰਤੀ ਤੇ ਇਨਸਾਫ ਮੋਰਚਾ ਲੱਗਾ ਖਾਲਸਾ ਪੰਥ ਨੇ ਇਸ ਮੂਵਮੈਂਟ ਨੂੰ ਨਾ ਤੇ ਮੈਨ ਪਾਵਰ ਵੱਲੋਂ ਕਮੀ ਛੱਡੀ ਹੈ ਤੇ ਨਾ ਮਨੀ ਪਾਵਰ ਵੱਲੋਂ ਹਜ਼ਾਰਾਂ ਦੀ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ 1 ਜੂਨ ਤੋਂ ਅੱਜ 25 ਜੂਨ 25ਵੇਂ ਦਿਨ ਤੱਕ ਇਸ ਬਰਗਾੜੀ ਦੀ ਧਰਤੀ ਤੇ ਪਹੁੰਚੀਆਂ ਕੋਈ ਸੰਪਰਦਾ ਕੋਈ ਮਹਾਂਪੁਰਸ਼ ਕੋਈ ਜਥੇਬੰਦੀ ਰਹੀ ਹੋਵੇਗੀ ਇੱਥੋਂ ਤੱਕ ਕਿ ਅਕਾਲੀ ਭਾਜਪਾ ਕਾਂਗਰਸ ਨੂੰ ਛੱਡ ਕੇ ਬਾਕੀ ਜਿੰਨੀਆਂ ਰਾਜਨੀਤਿਕ ਜਥੇਬੰਦੀਆਂ ਉਹਨਾਂ ਨੇ ਵੀ ਇੱਥੇ ਸ਼ਮੂਲੀਅਤ ਕੀਤੀ ਹੈ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਗੁਰਮੁਖ ਪਿਆਰਿਓ ਨਾ ਤਾਂ ਮਨੀ ਵੱਲੋਂ ਕਮੀ ਸੰਗਤਾਂ ਤਨ ਮਨ ਧਨ ਨਾਲ ਜੋ ਦਿਲ ਫੁੱਲ ਸੇਵਾ ਇਸ ਸੰਘਰਸ਼ ਵਿੱਚ ਮੋਰਚੇ ਵਿੱਚ ਪਾ ਰਹੀਆਂ ਕੋਈ ਆਪਣਾ ਦਸਵੰਧ ਕੱਢ ਰਿਹਾ ਕੋਈ ਲੰਗਰ ਬਣਾ ਕੇ ਲੈ ਕੇ ਆ ਰਿਹਾ ਕੋਈ ਫਲ ਫਰੂਟ ਲੈ ਕੇ ਸੰਗਤਾਂ ਲਈ ਆ ਰਿਹਾ ਸੋ ਨਾ ਤਾਂ ਮਨੀ ਪਾਵਰ ਦੀ ਕਮੀ ਨਾ ਮੈਨ ਪਾਵਰ ਦੀ ਕਮੀ ਹੈ ਮੂਵਮੈਂਟ ਚੜ੍ਹਦੀ ਕਲਾ ਦੇ ਨਾਲ ਇਨਸਾਫ ਦੀ ਲੜਾਈ ਚੱਲ ਰਹੀ ਹੈ ਗੁਰੂ ਕਿਰਪਾ ਕਰੇ ਆਉਣ ਵਾਲੇ ਦਿਨਾਂ ਦੇ ਅੰਦਰ ਰਿਜ਼ਲਟ ਵੀ ਸਾਡੇ ਸਾਹਮਣੇ ਹੋਵੇਗਾ ਗੁਰੂ ਗ੍ਰੰਥ ਸਾਹਿਬ ਦੇ ਆਸ਼ੀਰਵਾਦ ਤੇ ਖਾਲਸਾ ਪੰਥ ਇਨਸਾਫ ਪਸੰਦ ਲੋਕਾਂ ਦੇ ਸਹਿਯੋਗ ਸਦਕਾ ਇਹ ਬਰਗਾੜੀ ਦਾ ਇਨਸਾਫ ਮੋਰਚਾ ਸਫਲ ਹੋਵੇਗਾ ਦੋਸ਼ੀ ਫੜੇ ਜਾਣਗੇ ਸਜ਼ਾਵਾਂ ਹੋਣਗੀਆਂ ਬੰਦੀ ਸਿੰਘ ਰਿਹਾ ਹੋਣਗੇ ਪੈਰੋਲਾਂ ਹੋਣਗੀਆਂ ਜੇਲ੍ਹ ਤਬਦੀਲੀਆਂ ਹੋਣਗੀਆਂ ਸੋ ਆਓ ਆਪਣੀ ਇਹ ਮੰਗ ਸਰਕਾਰ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਬੋਲੇ ਕੰਨਾਂ ਤੱਕ ਪਹੁੰਚਾਉਣ ਵਾਸਤੇ ਅਸੀਂ ਸਾਰੇ ਬੁਲੰਦ ਆਵਾਜ਼ ਦੇ ਵਿੱਚ ਰੋਜ਼ਾਨਾ ਦੀ ਤਰ੍ਹਾਂ ਆਪਣੀ ਆਵਾਜ਼ ਨੂੰ ਬੁਲੰਦ ਕਰੀਏ ਕੋਈ ਰਸਨਾ ਵਾਂਝੀ ਨਾ ਰਹੇ ਜਿੰਨੇ ਮਾਈ ਭਾਈ ਸੰਤ ਮਹਾਂਪੁਰਖ ਪੰਥਕ ਆਗੂ ਸਾਹਿਬਾਨ ਇੱਥੇ ਪਹੁੰਚੇ ਹੋ ਆਓ ਸਾਰੇ ਬਾਹਾਂ ਖੜੀਆਂ ਕਰਕੇ ਬੁਲੰਦ ਆਵਾਜ਼ ਦੇ ਵਿੱਚ ਪੂਰੇ ਜੋਸ਼ ਦੇ ਨਾਲ ਆਪਣੀਆਂ ਮੰਗਾਂ ਸਰਕਾਰ ਤੱਕ ਪਹੁੰਚਾਈਏ ਤੇ ਪੰਥਕ ਨਾਰਿਆਂ ਦੇ ਵਿੱਚ ਆਪਣੀ ਆਵਾਜ਼ ਨੂੰ ਬੁਲੰਦ ਕਰੀਏ ਬੇਅਦਬੀ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ ਬੇਅਦਬੀ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ ਬਾਈਬਲ ਕਾਂਡ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ ਸਿੰਘਾਂ ਨੂੰ ਸ਼ਹੀਦ ਕਰਨ ਵਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ ਸਿੰਘਾਂ ਨੂੰ ਸ਼ਹੀਦ ਕਰਨ ਵਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ ਬੰਦੀ ਸਿੰਘ ਰਿਹਾ ਕਰੋ ਬੰਦੀ ਸਿੰਘ ਰਿਹਾ ਕਰੋ ਰਾਜ ਕਰੇਗਾ ਰਾਜ ਕਰੇਗਾ ਪੰਥ ਕੀ ਝੂਲ ਤੇ ਨਿਸ਼ਾਨ ਰਹੇ ਲਾਗ ਤੇ ਦੀਵਾਨ ਰਹੇ ਬੇਅਦਬੀ ਦੇ ਦੋਸ਼ੀਆਂ ਨੂੰ ਬੇਅਦਬੀ ਦੇ ਦੋਸ਼ੀਆਂ ਨੂੰ ਬੰਦੀ ਸਿੰਘ ਰਿਹਾ ਕਰੋ ਬਾਈਬਲ ਕਾਂਡ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ ਬੋਲੇ ਸੋਨਿਹਾਲ ਆਓ ਜਿੱਥੇ ਸਾਰੇ ਮਹਾਂਪੁਰਸ਼ ਆਏ ਆਗੂ ਸਾਹਿਬਾਨ ਆਏ ਹੈ ਬਹੁਤ ਸਾਰੇ ਵੀਰ ਜਥੇ ਲੈ ਕੇ ਭਾਈ ਕਾਕਾ ਸਿੰਘ ਜੀ ਭਾਈ ਬੂਟਾ ਸਿੰਘ ਭਾਈ ਨਛੱਤਰ ਸਿੰਘ ਸਵਾਮੀ ਸਰਦੂਲਗੜ੍ਹ ਤੋਂ ਜਥਾ ਲੈ ਕੇ ਆਏ ਹੈ ਭਾਈ ਅਮਰ ਸਿੰਘ ਝੋਕ ਤੋਂ
ਹੋਰ ਸਾਥੀਆਂ ਸਮੇਤ ਆਏ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਅਗਲਾ ਪ੍ਰੋਗਰਾਮ ਆਪ ਜੀ ਸਤਿਕਾਰਯੋਗ ਸੈਕਟਰੀ ਸਾਹਿਬ ਪਾਸੋਂ ਸਰਵਣ ਕਰਨਾ, ਜਿੰਨੇ ਰਾਗੀ ਢਾਡੀ ਪ੍ਰਚਾਰਕ ਵੀਰ ਇੱਥੇ ਆਏ ਹੈ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਭਾਈ ਸਾਧੂ ਸਿੰਘ ਧੰਮੋ ਸਮਾਂ ਬਣਾ ਕੇ ਉਹਨਾਂ ਸਾਰੇ ਜਥਿਆਂ ਨੂੰ, ਚਾਹੇ ਕਥਾ ਵਾਚਕ ਨੇ, ਕੀਰਤਨੀਏ, ਰਾਗੀ ਢਾਡੀ ਕਵੀਸ਼ਰ, ਉਹਨਾਂ ਨੂੰ ਸਮਾਂ ਦਿੱਤਾ ਜਾ ਰਿਹਾ। ਅੱਜ ਗੁਰਮੁਖ ਪਿਆਰੇ ਕੀਰਤਨੀਏ ਵੀਰ, ਕੱਲ ਨੂੰ ਢਾਡੀ ਵੀਰਾਂ ਨੇ ਵੱਡੀ ਗਿਣਤੀ ਦੇ ਵਿੱਚ ਪਹੁੰਚਣਾ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਆਓ ਗੁਰਮੁਖ ਪਿਆਰੇ, ਜਿੰਨੇ ਵੀਰ ਇੱਥੇ ਜਥੇ ਲੈ ਕੇ ਆ ਰਹੇ ਤੇ ਸੰਗਤਾਂ ਸੇਵਾ ਕਰ ਰਹੀਆਂ ਤਨ ਮਨ ਧਨ ਦੇ ਨਾਲ, ਦਿਲ ਦੀਆਂ ਗਹਿਰਾਈਆਂ 'ਚੋਂ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਤਿਕਾਰਯੋਗ ਸਿੰਘ ਸਾਹਿਬ ਭਾਈ ਧਿਆਨ ਸਿੰਘ ਜੀ ਮੰਡ, ਸਤਿਕਾਰਯੋਗ ਸਿੰਘ ਸਾਹਿਬ ਭਾਈ ਅਮਰੀਕ ਸਿੰਘ ਅਜਨਾਲਾ ਇੱਥੇ ਬਿਰਾਜਮਾਨ ਨੇ, ਸਰਦਾਰ ਸਿਮਰਨਜੀਤ ਸਿੰਘ ਮਾਨ, ਤੀਜੀ ਚੌਥੀ ਵਾਰ ਗੁਰਮੁਖ ਪਿਆਰੇ ਇਸ ਤੋਂ ਵੀ ਸ਼ਾਇਦ ਵੱਧ ਵਾਰ ਆਪਣੇ ਸਾਥੀਆਂ ਸਮੇਤ ਇੱਥੇ ਸ਼ਾਮਲ ਹੋਏ ਹੈ। ਭਾਈ ਜਸਕਰਨ ਸਿੰਘ ਨੇ ਉਹਨਾਂ ਨੂੰ ਬੋਲਣ ਵਾਸਤੇ ਵੀ ਉਹਨਾਂ ਦਾ ਨਾਂ ਅਨਾਊਂਸ ਕੀਤਾ, ਪਰ ਉਹਨਾਂ ਨੇ ਬੜੇ ਪਿਆਰ ਧੀਰਜ ਦੇ ਨਾਲ ਗੁਰਮੁਖ ਪਿਆਰੇ ਸਿੱਖ ਸੰਗਤਾਂ ਨੂੰ ਇੱਥੇ ਬੈਠਿਆਂ ਹੀ ਫਤਿਹ ਗਜਾਈ ਹੈ ਔਰ ਬੋਲਣ ਤੋਂ ਖਿਮਾ ਮੰਗੀ ਹੈ ਕਿ ਮੋਰਚਾ ਚੜ੍ਹਦੀ ਕਲਾ ਨਾਲ ਜਾ ਰਿਹਾ ਔਰ ਉਹਨਾਂ ਵੱਲੋਂ ਪੂਰਨ ਸਮਰਥਨ ਹੈ ਇਸ ਮੋਰਚੇ ਦਾ, ਹਰ ਤਰ੍ਹਾਂ ਦੇ ਨਾਲ ਤਨ ਮਨ ਧਨ ਦੇ ਨਾਲ ਜਿੱਥੇ ਉਹ ਸੇਵਾ ਕਰ ਰਹੇ ਆ ਉੱਥੇ ਵੱਡੇ ਵੱਡੇ ਜਥੇ ਪੰਜਾਬ ਦੇ ਹਰੇਕ ਜ਼ਿਲ੍ਹੇ 'ਚੋਂ ਲੈ ਕੇ ਆ ਰਹੇ ਆ, ਉਹਨਾਂ ਦਾ ਧੰਨਵਾਦ। ਹੁਣ ਸਤਿਕਾਰਯੋਗ ਬਾਬਾ ਦਵਿੰਦਰ ਸਿੰਘ ਦੀ ਕੁਟੀਆ ਸ਼ਹਾਬਪੁਰ ਵਾਲੇ ਨਿਰਮਲੇ, ਉਹ ਸੇਵਾ ਨਿਭਾਉਣਗੇ, ਦੋ ਚਾਰ ਮਿੰਟ ਸੰਗਤਾਂ ਦੇ ਦਰਸ਼ਨ ਕਰਨਗੇ, ਉਹਨਾਂ ਤੋਂ ਬਾਅਦ ਸਟੇਜ ਦੀ ਸੇਵਾ ਭਾਈ ਰਣਧੀਰ ਸਿੰਘ ਜੀ ਨਿਭਾਉਣਗੇ, ਕਿਉਂਕਿ ਅੱਜ ਸਾਡੇ ਸੈਕਟਰੀ ਸਾਹਿਬ ਭਾਈ ਜਸਵਿੰਦਰ ਸਿੰਘ ਸਾਹੋਕੇ ਤੇ ਭਾਈ ਜਸਕਰਨ ਸਿੰਘ ਕਰਨ ਸਿੰਘ ਵਾਲਾ ਜੋ ਕਈ ਦਿਨਾਂ ਤੋਂ ਸੇਵਾ ਉਸ ਦਿਨ ਤੋਂ ਨਿਭਾ ਰਹੇ ਆ, ਉਹਨਾਂ ਨੇ ਅੱਜ ਦੀ ਛੁੱਟੀ ਲਈ ਹੈ। ਹੁਣੇ ਹੀ ਗੁਰਮੁਖ ਪਿਆਰੇ ਹੁਣ ਭਾਈ ਰਣਧੀਰ ਸਿੰਘ ਤੇ ਸਾਧੂ ਸਿੰਘ ਧੰਮੂ ਉਹਨਾਂ ਦਾ ਸਾਥ ਦੇਣਗੇ, ਉਹਨਾਂ ਨੇ ਸੇਵਾ ਨਿਭਾਉਣੀ ਹੈ। ਔਰ ਸਤਿਕਾਰਯੋਗ ਬਾਬਾ ਦਵਿੰਦਰ ਸਿੰਘ ਜੀ ਕੁੜੀਆ ਸ਼ਹਾਬਪੁਰ ਵਾਲੇ ਨਿਰਮਲੇ ਮਹਾਂਪੁਰਖ, ਉਹ ਆਪ ਸੰਗਤਾਂ ਦੇ ਦਰਸ਼ਨ ਕਰਨਗੇ, ਉਹਨਾਂ ਤੋਂ ਪਹਿਲਾਂ ਨਾਨਕਸਰ ਸੰਪਰਦਾ ਦੇ ਵੱਲੋਂ ਸਿੰਘ ਸਾਹਿਬ ਜੀ ਦਾ ਸਨਮਾਨ ਹੋਵੇਗਾ ਸਾਰੇ ਚੜ੍ਹਦੀ ਕਲਾ ਦੇ ਨਾਲ। ਮੈਂ ਪਹਿਲਾਂ ਬੇਨਤੀ ਕੀਤੀ ਹੈ, ਖਾਲਸਾ ਜੀ ਇਹ ਪੂਰੀ ਕੌਮ ਦਾ ਪੰਥ ਦਾ ਮੋਰਚਾ, ਤੁਸੀਂ ਸੇਵਾ ਬਖਸ਼ੀ ਤੇ ਜਿਨ੍ਹਾਂ ਨੂੰ ਸੇਵਾ ਬਖਸ਼ੀ ਉਹ ਸੇਵਾ ਤੇ ਡਟੇ ਹੈ, ਤੁਸੀਂ ਸਹਿਯੋਗ ਦੇ ਰਹੇ ਹੋ ਤਨ ਮਨ ਧਨ ਨਾਲ ਦੇਸ਼ ਵਿਦੇਸ਼ਾਂ ਤੋਂ, ਤੁਹਾਡਾ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਹੈ। ਗੁਰੂ ਕਿਰਪਾ ਕਰੇ ਆਓ, ਨਾਨਕਸਰ ਸੰਪਰਦਾ ਦੇ ਵੱਲੋਂ ਸਤਿਕਾਰਯੋਗ ਸਿੰਘ ਸਾਹਿਬ ਭਾਈ ਧਿਆਨ ਸਿੰਘ ਜੀ ਦਾ ਸਨਮਾਨ ਕੀਤਾ ਜਾ ਰਿਹਾ, ਆਪਾਂ ਸਾਰੇ ਜੈਕਾਰੇ ਵਿੱਚ ਗੱਜ ਕੇ ਸ਼ਾਮਲ ਹੋ। ਬੋਲੇ ਸੋਨਿਹਾਲ ਸਤਿ ਸ੍ਰੀ ਅਕਾਲ। ਸਤਿਕਾਰਯੋਗ ਸਿੰਘ ਸਾਹਿਬ ਭਾਈ ਅਮਰੀਕ ਸਿੰਘ ਜਨਾਲਾ, ਜਥੇਦਾਰ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ, ਜਿਨ੍ਹਾਂ ਨੂੰ ਸਰਬੱਤ ਖਾਲਸਾ ਨੇ ਸੇਵਾ ਸੌਂਪੀ ਹੈ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ। ਆਪਾਂ ਜੈਕਾਰੇ ਵਿੱਚ ਸ਼ਾਮਲ ਹੋਈਏ। ਬੋਲੇ ਸੋਨਿਹਾਲ ਸਤਿ ਸ੍ਰੀ ਅਕਾਲ। ਸੋ ਆਓ ਗੁਰਮੁਖ ਪਿਆਰਿਓ ਸਾਰੀਆਂ ਸੰਗਤਾਂ, ਬੋਲੇ ਸੋਨਿਹਾਲ ਸਤਿ ਸ੍ਰੀ ਅਕਾਲ। ਆਓ ਅਗਲਾ ਪ੍ਰੋਗਰਾਮ ਭਾਈ ਰਣਧੀਰ ਸਿੰਘ ਜੀ ਆਪ ਜੀ ਨੂੰ ਦੱਸਣਗੇ, ਉਹਨਾਂ ਤੋਂ ਪਹਿਲਾਂ ਭਾਈ ਬਾਬਾ ਦਵਿੰਦਰ ਸਿੰਘ ਜੀ ਸੰਬੋਧਨ ਹੋਣਗੇ, ਉਹਨਾਂ ਤੋਂ ਬਾਅਦ ਰਣਧੀਰ ਸਿੰਘ ਹੋਣਾ ਨੇ ਸਟੇਜ ਸੰਭਾਲਣੀ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦਾ ਸਨਮਾਨ ਕੀਤਾ ਗਿਆ। ਬੋਲੇ ਸੋਨਿਹਾਲ ਸਤਿ ਸ੍ਰੀ ਅਕਾਲ। ਮੈਂ ਬੇਨਤੀ ਕਰਾਂ ਖਾਲਸਾ ਜੀ, ਇਸੇ ਤਰ੍ਹਾਂ ਇਕੱਲੇ ਇਕੱਲੇ ਸੇਵਾਦਾਰ ਦਾ ਧੰਨਵਾਦ ਹੈ, ਤੁਹਾਡੇ ਇਕੱਲੇ ਇਕੱਲੇ ਦੇ ਸਹਿਯੋਗ ਦੇ ਨਾਲ ਇਹ ਮੋਰਚਾ ਸਫਲਤਾ ਵਾਲੇ ਪਾਸੇ ਜਾ ਰਿਹਾ, ਚੜ੍ਹਦੀ ਕਲਾ ਦੇ ਨਾਲ ਇਸੇ ਤਰ੍ਹਾਂ ਆਪਣਾ ਸਮਰਥਨ ਬਣਾ ਕੇ ਰੱਖੋ। ਸਮੁੱਚੇ ਰੂਪ ਦੇ ਵਿੱਚ ਸਾਰਿਆਂ ਦਾ ਧੰਨਵਾਦ, ਜਿਨ੍ਹਾਂ ਵੀਰਾਂ ਦਾ ਨਾਂ ਲੈਣ ਤੋਂ ਰਹਿ ਗਏ ਹਾਂ ਉਹਨਾਂ ਤੋਂ, ਸਮੁੱਚੇ ਵੀਰਾਂ ਤੋਂ ਖਿਮਾ ਚਾਹੁੰਦੇ ਹਾਂ। ਸਤਿਕਾਰਯੋਗ ਬਾਬਾ ਦਵਿੰਦਰ ਸਿੰਘ ਜੀ ਕੁਟੀਆ ਸ਼ਹਾਬਪੁਰ ਵਾਲੇ, ਆਹ ਸਟੇਜ ਵਾਲਾ ਪਾਸਾ ਖਾਲੀ ਕਰ ਦਿਓ, ਉਹ ਸਟੇਜ ਦੇ ਉੱਤੇ ਆ ਕੇ ਸਿੱਖ ਸੰਗਤਾਂ ਨੂੰ ਸੰਬੋਧਨ ਹੋਣਗੇ ਤੇ ਇਸ ਮੋਰਚੇ ਨੂੰ ਆਪਣਾ ਸਮਰਥਨ ਦੇਣਗੇ। ਅਸੀਂ ਧੰਨਵਾਦ ਕਰਦੇ ਹਾਂ ਗੁਰਮੁਖ ਪਿਆਰਿਓ, ਕੋਈ ਸੰਤ ਮਹਾਂਪੁਰਸ਼ ਰਿਹਾ ਨਹੀਂ ਪੰਜਾਬ ਦੇ ਵਿੱਚ ਜਿਹੜਾ ਪਹੁੰਚਿਆ ਨਹੀਂ, ਜਿਹਦਾ ਸਮਾਂ ਨਹੀਂ ਬਣਿਆ, ਉਹ ਵੀ ਇੱਧਰ ਨੂੰ ਚਾਲੇ ਮਾਰ ਰਿਹਾ, ਉਹ ਵੀ ਮਨ ਬਣਾ ਰਿਹਾ ਕਿ ਕਦੋਂ ਬਰਗਾੜੀ ਦੀ ਧਰਤੀ ਤੇ ਪੁੱਜ ਜਾਵਾਂ ਤੇ ਜਾ ਕੇ ਇਨਸਾਫ ਮੋਰਚੇ 'ਚ ਹਾਜ਼ਰੀ ਲਵਾਵਾਂ। ਆਓ ਸਾਰੇ ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।